खालसा मेरो रूप है खास, खालस में हो करुनिवास, खालस में हो करुनिवास, खालसा मेरो रूप है खास, खालसा मेरो रूप है खास। वाह प्रगट्यो मर्द अगमड़ा वरियाम अकेला, वाह वाह गोबिंद सिंह आपे गुर चेला। गुरु प्यारी गुरु सवारी साध संघ जी, इस वक्त असी खड़े हाँ गुरद्वारा श्री गुरु तेग बहादुर साहब डाउनकास्टर, इतों नगर कीर्तन दी जिहड़ियां तैयारियां हो रही हैं, संगतां दे विच बहुत ही उदम है, बहुत ही उत्साह है, चेहरियां उत्ते बहुत ही नूर है। सो अज डाउनकास्टर श्री गुरु तेग बहादुर साहब गुरद्वारा दे विच संगतां जिहड़ियां हन उह नगर कीर्तन वास्ते हाजिर होईयां हन, ते अपने सतगुरां वास्ते धन धन साहिब श्री गुरु ग्रंथ साहिब जी गरीब नवाज जिहड़े उहनां दे वास्ते पालकी जिहड़ी है उह सिख संगतां तैयार कर रही हैं, बड़े उत्साह के नाल पालकी के उत्ते बहुत ही सोहने शब्द लिखे हैं। सूरा सो पहचानिए जो लड़े दीन के हेत, जो तो प्रेम खेलन का चाओ सिर धार तली गली मुरी आओ। सो संगतां सेवा करके अपना जन्म सफल कर रही हैं। साढ़े नाल इस वक्त गुरुद्वारे के पतवंते सज्जन सेवादार, गुरबाणी का फरमान है गुर की सेवा सो करे जिस आप करावे, पूर्वले भाग होंगे हैं तो वाहगुरु सेवा देता है, चाहे वह झाड़ू की सेवा है, चाहे दरिया बिछाउण की सेवा है, चाहे वह गुरुद्वारा दे विच प्रबंधक कमेटी की सेवा है। सो साडे नाल इस गुरु तेग बहादुर गुरद्वारा के मुख सेवादार भाई इंद्र जी सिंह जी खड़े हैं। भाई इंद्र जी सिंह जी, अज खुशी का मौके पर तुम सिख संगतान की सुनेहा देना चाहोगे? वाहिगुरु जी का खालसा, श्री वाहिगुरु जी की फतेह। असी सारे गुरु सब तो पहला सारे नूं विसाखी दी लख लख वधाई पेश करते हाँ दोनों गुरु घरों वालों सारे नूं, ते बाकी जो कि अज जो इस नगर कीर्तन दे सारी अपनी जो असी सेवा कर रहे हो, असी दोनों गुरु घरों बहुत बहुत अपने खुशकिस्मती हाँ कि असी दोनों गुरु घर इकट्ठे हो के नगर कीर्तन की सेवा कर रहे हैं। वाहिगुरु खालसा श्री वाहिगुरु जी की फतेह जी। सो साढ़े नाल जिथे गुरु तेग बहादुर साहब गुरुद्वारा के प्रबंधक खलोते हैं उत्थे नाल ही श्री गुरु कलगीधर गुरुद्वारा साहब के प्रबंधक जी खड़े हैं, क्योंकि नगर कीर्तन श्री गुरु तेग बहादुर गुरुद्वारा तो चल के समाप्ति जी श्री गुरु कलगीधर होगी, उत्थे दे पतवंते भी उत्थे दे प्रधान साहब भी साढ़े नाल खड़े हैं। सो भाई साहब जी, तुसीं अज खुशी के मौके पर सिख संगतां नूं की कहना चाहो? वाहिगुरू जी का खालसा, वाहिगुरू जी की फतेह। सरबत साह सिंह नूं लख लख वधाइयां होण। दास वालो जी। वाहिगुरू जी का खालसा, वाहिगुरू जी की फतेह जी। पहलो सरबत संगत नूं सब नूं दोवें गुरुद्वारे साहिब वालों जी आखदे हां, बटभागी हाँ जिहड़े संगतां साहिब बाहरों नेड़े टुरदे आए ने साडे नाल इत्थे सहमत दे रहे ने, नगर कीर्तन जिहदा रौनक ला रहे ने, और सब नूं लख लख वधाई होवे गुरु कलगीधर गुरुद्वारे कलगीधर साहिब गुरुद्वारा गुरु तेग बहादुर गुरुद्वारे दोहे प्रम कमेटियां रलदे, दो साल पांच साल हो चले आपां रलदे करने आ, वाहिगुरू कृपा करे इसी तरह करदे रहिए। वाहिगुरू जी का खालसा, वाहि फतेह, वाहिगुरू जी की फतेह। सो साडे नाल खजांची खड़े हन गुरु तेग बहादुर साहब दे, भाई साहब जी की कहना चाहोगे? वाहिगुरू जी का खालसा, वाहिगुरू जी की फतेह। आईया सारियां संगतां दा ही तह दिलों धन्नवादी हां, ते सारयां नूं बेनती की जाती है कि अपने सारे टोना में वध चढ़ के नगर कीर्तन में हिस्सा पाया करो। वाहिगुरू जी का खालसा, वाहिगुरू जी की फतेह। साडे नाल खड़े हैं भाई करम सिंह जी त्यार ब्यार त्यार सिंह, भाई साहब जी खुशी के मौके पर सिख संगतां तुहानूं सिख चैनल थ्रू सारे वर्ल्ड में वेखिया जा रहा, की कहना चाहोगे? वाहिगुरू जी का खालसा, वाहिगुरू जी की फतेह जी। सारे साध संघ नूं बहुत बहुत वधाइयां, ते जिहड़े बाहरों आईयां संगतां उन्हां नूं भी बहुत बहुत धन्नवाद जिन्हां दा आए कंथरप तो हटर्सफील्ड तो लीड्स तो शेफील्ड तो बहुत बहुत दूरों चल के दुनिया संगतां आईयां, उन्हां दा असीं बहुत बहुत धन्नवाद करदे हां। वाहिगुरू जी का खालसा, वाहिगुरू जी की फतेह। दास सब संगतां नूं नेरे दूरों घरे आए ने बहुत दो बहुत सारी वधाइयां पेश करदा वे अकेले विसाखी के अकेले मौके से साढ़े डाउनकास्टर नगर कीर्तन। वाहिगुरू जी खालसा, वाहि फतेह। मेरा नाम जी कुलदीप सिंह दियाती, मैं नोटीगाम तो आया। साढ़े विसाखी मनाउण दा सब तो पहला लख लख वधाई दिंदा हाँ नगर कीर्तन की, और सिख चैनल का भी बहुत धन्यवाद है जो इस चीज़ की कवरिंग कर रहे हैं। दास बोलेगा कि असी विसाखी मनाने क्यों वा, किस वास्ते सानू मनाना पिया? जदों भाई जैता जी दिल्ली तो शीस लै के गुरु तेग बहादुर साहब का आनंदपुर साहब पहुँचे, तो उन्हें कहा भाई भाई बड़े दुखों नाल तू आया, कोई होर सिख नहीं सी,
पातशाह कहन लगे, कहन भाई जाता जी कहन लगे सिख है सन पर लुकदे छुपदे सन, कोई सामने नहीं सी आउंदा। मेरे कलगीधर पातशाह सीने नाल ला के कहन लगे हुण इहो जिहा खालसा सजावांगा लखां चो नज़र आवेगा कि गुरु का खालसा खलोता है। आंदे आखा गुरु भगवान या अल्लाह ईश्वर शहन शाह दा शाह फकीर आखा मैं सिरजनहार गतार गतार आखा जा मैं भारत की तेनू तकदीर आखा। गुरु गोबिंद सिंह ने भारत की तकदीर नू बदल के रख दिता। लिखिया केसगढ़ की सोहनी जे जू अंदर वड्डा सारा एक तंबू लगाया ते क्यों मेरे प्रीतम ने फड़ तलवार हाथ विच वाग शेरां दे गर्ज सुनाया ते क्यों 80,000 की गिनती की सभा अंदर जगों वखरा सवाल ए पाया ते क्यों एक सीस की अज है लोड़ मैनू बाजा वाले ये मुखो फरमाया ते क्यों। बहुत वधिया विचार दिते भाई साहब उन्हां ने। श्री गुरु तेग बहादुर गुरुद्वारे तो लागे कीर्तन समापति गुरु कलगीधर गुरुद्वारे होवेगी। सारे सिख जगत नूं लख लख वधाइयां। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੇ ਗੁਰਮੁਖੋ ਸਿੱਖ ਚੈਨਲ ਇੱਕ ਪਹਿਲਾ ਹੋਂਦ ਵਿੱਚ ਆਇਆ ਹੈ ਤੇ ਇਹ ਇਕੱਲਾ ਇੱਕ ਬੰਦੇ ਦਾ ਚੈਨਲ ਨਹੀਂ ਹੈ, ਇਹ ਵਰਲਡ ਵਿੱਚ ਵਾਸਤੇ ਪੂਰੀਆਂ ਸਿੱਖ ਸੰਗਤਾਂ ਦਾ ਸਿੱਖ ਚੈਨਲ ਹੈ ਅਤੇ ਜੋ ਇਹਦੀ ਡਿਊਟੀ ਲੱਗੀ ਹੈ ਵਰਲਡ ਦੇ ਵਿੱਚ ਜਿਸ ਤਰ੍ਹਾਂ ਹਰ ਇੱਕ ਦੇਸ਼ ਨੇ ਆਪਣੀ ਫੌਜ ਰੱਖੀ ਹੈ ਅਤੇ ਉਹ ਬਾਰਡਰ ਦੇ ਉੱਤੇ ਤਾਇਨਾਤ ਹੈ, ਇਸੇ ਤਰ੍ਹਾਂ ਸਿੱਖ ਚੈਨਲ ਦੀ ਪੂਰੇ ਵਰਲਡ ਦੇ ਵਿੱਚ ਸਿੱਖ ਚੈਨਲ ਦੀਆਂ ਟੀਮਾਂ ਹਨ ਅਤੇ ਉਹ ਜਿਸ ਤਰ੍ਹਾਂ ਫੌਜੀ ਮੋਰਚੇ ਤੇ ਹੁੰਦਾ ਹੈ ਆਪਣੀ ਡਿਊਟੀ ਤੇ ਤਾਇਨਾਤ ਹੈ, ਜਦੋਂ ਵੀ ਕੋਈ ਖਬਰ ਹੁੰਦੀ ਹੈ ਉਸੇ ਵੇਲੇ ਵਰਲਡ ਦੇ ਵਿੱਚ ਸਿੱਖ ਸੰਗਤਾਂ ਨੂੰ ਪਹੁੰਚਾਉਂਦਾ ਹੈ। ਜਿਹੜੀ ਘਰ ਦੇ ਵਿੱਚੋਂ ਗੁੜਤੀ ਮਿਲਦੀ ਹੈ ਮੈਂ ਵਹਿਦੇ ਨਾਲ ਕਹਿੰਦਾ ਵਾਂ ਇਹ ਸਾਡੀ ਗੁੜਤੀ ਕੀ ਆ, ਜਦੋਂ ਗੁਰਦੁਆਰੇ ਦੇ ਅੱਗੇ ਲੰਘਦੇ ਆ ਸਾਡਾ ਸੀਸ ਜਿਹੜਾ ਢੂੰਡੀ ਗੁਰਦੁਆਰੇ ਦੀਆਂ ਗੁਰੂਆਂ ਦੇ ਅੱਗੇ ਝੁਕ ਜਾਂਦਾ ਵਾ, ਸਾਨੂੰ ਗੁੜਤੀ ਕੀ ਆ ਜਦੋਂ ਸਾਡੇ ਵੱਡੇ ਵਡੇਰੇ ਮਿਲਦੇ ਆ ਸਾਡੇ ਹੱਥ ਸਤਿਕਾਰ ਨਾਲ ਹੀ ਉਹਦੇ ਗੋਡੀ ਮੱਥਾ ਟੇਕਦੇ ਆ, ਸਾਡੀ ਗੁੜਤੀ ਕੀ ਆ ਵੱਡਿਆਂ ਦਾ ਸਤਿਕਾਰ ਕਰਨਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨਾ। ਸੋ ਪਿਆਰੇ ਮੇਰੇ ਵੀਰੋ ਮੇਰੇ ਭੈਣੋ ਮੇਰੇ ਭਾਈਓ, ਆਪਾਂ ਨੂੰ ਮੀਡੀਆ ਮਿਲਿਆ ਹੈ ਬੜੀ ਖੁਸ਼ੀ ਦੇ ਨਾਲ ਮਿਲਿਆ ਹੈ ਅਤੇ ਗੁਰੂ ਦੀ ਕਿਰਪਾ ਦੇ ਨਾਲ ਮਿਲਿਆ ਹੈ, ਸਿੱਖ ਚੈਨਲ ਦਾ ਵੱਧ ਤੋਂ ਵੱਧ ਸਹਿਯੋਗ ਦਿਓ, ਇਹ ਤੁਹਾਡਾ ਆਪਣਾ ਚੈਨਲ ਆ ਅਤੇ ਸਾਨੂੰ ਸਾਰੇ ਹੀ ਵਰਲਡ ਦੇ ਵਿੱਚੋਂ ਜਿੱਥੇ ਜਿੱਥੇ ਵੀ ਦਾਸ ਜਾਂਦਾ ਹੈ ਬੜਾ ਚੰਗਾ ਹੰਗਾਰਾ ਮਿਲਦਾ ਹੈ, ਇਸੇ ਤਰ੍ਹਾਂ ਹੰਗਾਰਾ ਮਿਲਦਾ ਰਹੇ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫ਼ੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਰੇ ਜਿਹੜੇ ਆ ਉਹ ਹੁਣ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਦਰਬਾਰ ਸਾਹਿਬ ਤੋਂ ਜਿਹੜੇ ਆ ਉਹ ਆ ਰਹੇ ਆ ਅਤੇ ਪਾਲਕੀ ਸਾਹਿਬ ਜਿਹੜੀ ਆ ਉਹ ਹੁਣ ਪਾਲਕੀ ਸਾਹਿਬ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਕਰਨਗੇ। ਮੌਸਮ ਬਹੁਤ ਵਧੀਆ ਹੈ, ਸੰਗਤਾਂ ਦੂਰੋਂ ਨੇੜੇ ਚੱਲ ਕੇ ਇਸ ਨਗਰ ਕੀਰਤਨ ਦੀ ਜਿਹੜੀ ਆ ਉਹ ਰੌਣਕਾਂ ਵਧਾ ਰਹੀਆਂ ਹਨ ਅਤੇ ਹੁਣ ਆਪ ਦਰਸ਼ਨ ਕਰ ਰਹੇ ਜੇ ਪੰਜਾਂ ਪਿਆਰਿਆਂ ਦੇ। ਪੰਜ ਪਿਆਰੇ ਜਿਹੜੇ ਹਨ ਉਹ ਆ ਰਹੇ ਹਨ ਅਤੇ ਸੰਗਤਾਂ ਧੰਨਵਾਦ ਵਜੋਂ ਉਹਨਾਂ ਦਾ ਸਤਿਕਾਰ ਕਰ ਰਹੇ ਹਨ ਅਤੇ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਹਨ ਉਹ ਆ ਰਹੇ ਹਨ ਅਤੇ ਸੰਗਤਾਂ ਮੱਥਾ ਟੇਕ ਕੇ ਆਪਣਾ ਜਨਮ ਸਫਲਾ ਕਰ ਰਹੀਆਂ ਹਨ। ਸੋ ਸੰਗਤਾਂ ਵਾਹਿਗੁਰੂ ਦੇ ਜਾਪ ਕਰ ਰਹੀਆਂ ਹਨ, ਵਾਹਿਗੁਰੂ
ਸਤਨਾਮ ਵਾਹਿਗੁਰੂ ਅਤੇ ਫੁੱਲਾਂ ਦੀ ਵਰਖਾ ਕਰ ਰਹੀਆਂ ਹਨ ਸੰਗਤਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਫੁੱਲਾਂ ਦੀ ਵਰਖਾ ਹੋ ਰਹੀ ਹੈ ਅਤੇ ਸੰਗਤਾਂ ਦੇ ਵਿੱਚ ਉਤਸ਼ਾਹ ਹੈ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਲਕੀ ਦੇ ਲਾਗੇ ਪਹੁੰਚ ਗਏ ਹਨ ਅਤੇ ਹੁਣ ਥੋੜ੍ਹੇ ਹੀ ਸੈਕਿੰਡਾਂ ਦੇ ਵਿੱਚ ਧੰਨ ਧੰਨ ਜਗਦੀ ਜੋਤ ਯਾਰਾ ਹਜ਼ੂਰ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਉਹ ਪਾਲਕੀ ਦੇ ਵਿੱਚ ਬਿਰਾਜਮਾਨ ਹੋ ਰਹੇ ਹਨ ਅਤੇ ਗ੍ਰੰਥੀ ਸਿੰਘ ਬੜੇ ਸਤਿਕਾਰ ਦੇ ਨਾਲ ਸੇਵਾ ਕਰ ਰਹੇ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਲਕੀ ਦੇ ਵਿੱਚ ਜਿਹੜੇ ਹਨ ਉਹ ਬਿਰਾਜਮਾਨ ਹਨ ਅਤੇ ਸੰਗਤਾਂ ਜਿਹੜੀਆਂ ਹਨ ਉਹ ਬੜੇ ਉਤਸ਼ਾਹ ਦੇ ਨਾਲ ਇਸ ਨਗਰ ਕੀਰਤਨ ਦੀ ਹਾਜ਼ਰੀ ਭਰ ਕੇ ਆਪਣਾ ਜਨਮ ਸਫਲਾ ਕਰ ਰਹੀਆਂ ਹਨ। ਇਸ ਜੇ ਵਡਿਆਵਰ ਨਾ ਕੋਏ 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 ਵਾਹੋ ਵਾਹੋ ਅਰਦਾਸ ਹੋ ਚੁੱਕੀ ਹੈ। ਨਗਰ ਕੀਰਤਨ ਜਿਹੜਾ ਹੈ ਇੱਥੋਂ ਹੁਣ ਪ੍ਰੰਭ ਹੋ ਗਿਆ ਹੈ ਅਤੇ ਸੰਗਤਾਂ ਦੂਰੋਂ ਨੇੜੇ ਤੋਂ ਆਈਆਂ ਹਨ, ਬਹੁਤ ਰੌਣਕਾਂ ਹਨ ਅਤੇ ਮੌਸਮ ਵੀ ਬਹੁਤ ਵਧੀਆ ਹੈ। ਸੋ ਸਾਰੇ ਹੀ ਵਾਹਿਗੁਰੂ ਦਾ ਜਾਪ ਜਪ ਰਹੇ ਹਨ ਅਤੇ ਹੁਣ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਜਿਹੜਾ ਹੈ ਇੱਥੋਂ ਜਿਹੜਾ ਹੈ ਸ਼ੁਰੂ ਹੋ ਰਿਹਾ ਹੈ ਅਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਪੰਜ ਪਿਆਰੇ ਅਤੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਗਵਾਈ ਪੰਜ ਪਿਆਰੇ ਕਰ ਰਹੇ ਹਨ। ਬਹੁਤ ਹੀ ਖੁਸ਼ੀਆਂ ਭਰਿਆ ਮਾਹੌਲ ਹੈ। ਆਓ ਹੁਣ ਆਪਾਂ ਇੱਥੋਂ ਨਗਰ ਕੀਰਤਨ ਦੀ ਰਵਾਨਗੀ ਜਿਹੜੀ ਆ ਹੋ ਚੁੱਕੀ ਹੈ ਅਤੇ ਸਾਰੀਆਂ ਸੰਗਤਾਂ ਨੂੰ ਘਰ ਬੈਠੇ ਹੀ ਡਾਊਨ ਕਸਟਰ ਜਿਹੜਾ ਨਗਰ ਕੀਰਤਨ ਹੈ ਇਹਦੇ ਦਰਸ਼ਨ ਦਿਦਾਰੇ ਜਿਹੜੀ ਆ ਸਿੱਖ ਸੰਗਤਾਂ ਨੂੰ ਸਾਰਿਆਂ ਨੂੰ ਹੋ ਰਹੇ ਹਨ। ਸੋ ਸਾਧਸੰਗ ਜੀ ਹੁਣ ਨਗਰ ਕੀਰਤਨ ਜਿਹੜਾ ਹੈ ਉਹ ਇੱਥੋਂ ਸ਼ੁਰੂਆਤ ਚੁੱਕੀ ਹੈ ਅਤੇ ਸੰਗਤਾਂ ਵੀ ਬੜੇ ਚਾਅ ਦੇ ਨਾਲ ਨਗਰ ਕੀਰਤਨ ਦੇ ਸ਼ਾਮਿਲ ਹੋਈਆਂ ਹਨ। ਸੰਗਤਾਂ ਦੇ ਵਿੱਚ ਬਹੁਤ ਉਦਮ ਹੈ ਸਾਧਸੰਗ ਜੀ ਸੇਵਾ ਕਰਨ ਦਾ। ਇਹ ਭਾਗਾਂ ਤੋਂ ਬਿਨਾਂ ਸੇਵਾ ਨਹੀਂ ਹੁੰਦੀ ਅਤੇ ਭਾਗਾਂ ਤੋਂ ਬਿਨਾਂ ਨਾਮ ਨਹੀਂ ਜਪਿਆ ਜਾਂਦਾ। ਸੋ ਸਾਰੇ ਹੀ ਕਰਮਾਂ ਵਾਲੇ ਹਨ, ਵਡਭਾਗੀ ਹਨ। ਸੋ ਸਾਧਸੰਗ ਜੀ ਆਵੇ ਰਹਿ ਜਾਏ ਕੇ ਪਾਲਕੀ ਜਿਹੜੀ ਹੈ ਉਹ ਗੁਰਦੁਆਰੇ ਦਰਵਾਜ਼ੇ ਤੋਂ ਬਾਹਰ ਜਿਹੜੀ ਆ ਨਿਕਲ ਰਹੀ ਹੈ। ਸੋ ਭਾਈ ਸਾਹਿਬ ਜੀ ਅੱਜ ਖੁਸ਼ੀ ਦੇ ਮੌਕੇ 'ਤੇ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧਸੰਗ ਪਿਆਰਿਆਂ ਨੂੰ ਸਭ ਨੂੰ ਬਹੁਤ ਬਹੁਤ ਵਿਸਾਖੀ ਦੀਆਂ ਵਧਾਈਆਂ ਦੇਣੀਆਂ ਨੇ, ਨੋਟ ਜਸਟ ਇਨ ਡੌਨਕਾਸਟਰ ਬਟ ਆਲ ਵਰਲਡ ਵਾਈਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂ ਵਾਂਟ ਸੇ ਸਮਥਿੰਗ ਅਬਾਊਟ ਵਿਸਾਖੀ? ਯਾ, ਆਈ ਥਿੰਕ ਇਟਸ ਗ੍ਰੇਟ ਫਾਰ ਆਰ ਸਿੱਖ ਕਮਿਊਨਿਟੀ ਐਂਡ ਆਈ ਥਿੰਕ ਇਟਸ ਗ੍ਰੇਟ ਟੂ ਸ਼ੇਅਰ ਦ ਰੈਸਟ ਆਫ ਦ ਪੀਪਲ ਐਂਡ ਦ ਰੈਸਟ ਆਫ ਦ ਕਲਚਰਸ ਵਾਟ ਵੀ ਆਰ ਆਲ ਅਬਾਊਟ। ਜੀ ਭਾਈ ਸਾਹਿਬ, ਜੇ ਖੁਸ਼ੀ ਦੇ ਮੌਕੇ 'ਤੇ ਸਿੱਖ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋ? ਸਭ ਤੋਂ ਪਹਿਲਾਂ ਮੈਂ ਸਾਰੇ ਆਏ ਸੰਗਤਾਂ ਨੂੰ ਔਰ ਸਾਰੇ ਯੂਕੇ ਦੀ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਮੂਹ ਸੰਗਤ ਅਤੇ ਖਾਲਸਾ ਜਨ ਦੀ ਲੱਖ ਲੱਖ ਵਧਾਈ ਹੋਵੇ। ਅੱਜ ਡੌਨਕਾਸਟਰ ਦੀ ਸੰਗਤ ਇੱਥੋਂ ਨਗਰ ਕੀਰਤਨ ਰਵਾਨਗੀ ਹੋ ਰਹੀ ਹੈ ਅਤੇ ਗੁਰੂ ਕਲਗੀਧਰ ਗੁਰਦੁਆਰੇ ਸਾਹਿਬ ਪਹੁੰਚਣ ਜਾਏਗਾ ਜੀ। ਤੁਸੀਂ ਕੀ ਕਹਿਣਾ ਚਾਹੋਗੇ ਅੱਜ ਵਿਸਾਖੀ ਦੇ ਦਿਨ? ਬਹੁਤ ਕੰਗ੍ਰੈਚੁਲੇਸ਼ਨ ਵਧਾਇਓ ਜੀ ਸਾਰੇ ਇੰਗਲੈਂਡ ਨੂੰ ਵਿਸਾਖੀ ਦੀ ਆ ਡੌਨਕਾਸਟਰ ਤੋਂ ਵੱਲ। ਸ਼ੁਕਰੀਆ ਜੀ। ਗੁਰੂ ਨੂੰ ਪਿਆਰੀ ਸਾਧਸੰਗ ਜੀ, ਆਤਮਿਕਤਾ ਫਤਿਹ ਪ੍ਰਵਾਨ ਕਰਨੀ, ਗੱਜ ਵੱਜ ਕੇ ਫਤਿਹ ਬੁਲਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ, ਸਭ ਤੋਂ ਪਹਿਲਾਂ ਇਸ ਬਹੁਤ ਹੀ ਖੂਬਸੂਰਤ ਦਿਨ ਜੋ ਸਾਨੂੰ ਗੁਰੂ ਕਲਗੀਧਰ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਦਸਾਂ ਪਾਤਸ਼ਾਹ ਜੋਤ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਉਹਨਾਂ ਦੀ ਬਦੌਲਤ ਆਪ ਜੀ ਨੂੰ ਦਾਸ ਲੱਖ ਲੱਖ ਵਧਾਈਆਂ ਪੇਸ਼ ਕਰਦਾ ਹੈ ਜੋ ਅੱਜ ਇੰਨਾ ਸੋਹਣਾ ਨਗਰ ਕੀਰਤਨ ਹੋ ਰਿਹਾ ਹੈ। ਅੱਜ ਤੇ ਬਹੁਤ ਸੋਹਣਾ ਦਿਨ ਹੈਗਾ, ਸਾਰੀਆਂ ਸੰਗਤਾਂ ਦੇ ਦਰਸ਼ਨ ਹੋ ਰਹੇ ਹਨ, ਸਾਰੀਆਂ ਸੰਗਤਾਂ ਇਸ ਨਗਰ ਕੀਰਤਨ ਦੇ ਵਿੱਚ ਸਾਰੇ ਸ਼ਾਮਿਲ ਹੋ ਕੇ ਸਰਬੱਤ ਸਾਰੇ ਡੌਨਕਾਸਟਰ ਦੀ ਸੰਗਤ ਇਸ ਗੁਰੂ ਮਹਾਰਾਜ ਦੇ ਗੁਰੂ ਗੋਬਿੰਦ ਸਿੰਘ ਉਹਨਾਂ ਦੇ
खालसा जन्म खालसा जी नगर कीर्तन असी कढ़िया है वो सारिया संगत डरी जाए पी ने वाहगुरु जी का नाम जपद पी ने सत गुरु सच्चे पातशाह सरबत का भला करे। असं बहुत खुश हाँ डोंकास्टर के प्रोग्राम जरा बहुत वधिया थोड़े सालों तो हो रहा है पर असं बहुत खुश हाँ सारे जने रेडी होके गुरुद्वारे सवेरे 7 बजे आए फिर लंगर तैयार किया बहुत वधिया करके सारे बहुत खुश है। हाँ जी संगतान देख के सारे बहुत खुश है कि इनिया संगत लंगर छकन आईया। वाहगुरु जी का खालसा वाहगुरु जी फतेह जी। बहुत आनंद आया जी अज जी आने वाली जनरेशन हैगी छोटे बच्चों के दस्तारा छदाइया आ दस तो इस टाउन चो रहा गया तो हूँ मैं न्यूयॉर्क रहना जी तो कुदरती तौर पर आए थे तो मैं गुरुद्वारा साहब मत्था टेकन आया से तो नगर कीर्तन का प्रोग्राम सगा जी तो जो बच्चे अज तो पहला जी जनरेशन जो मैं इतों गया वह बच्चे दस्तारा ना उन्होंने सिखी सरूप देख के बड़ा मन आनंद आया जी। इनिया दस्तारा नहीं सी ਉਦੋਂ ਨਹੀਂ ਜੀ ਤੇ ਫਿਰ ਸਿੱਖ ਚੈਨਲ ਦਾ ਕਿੰਨਾ ਕੁ ਅਸਰ ਹੋਇਆ ਕਿਉਂਕਿ ਤੁਸੀਂ ਨਿਊਯਾਰਕ ਵੀ ਰਹਿੰਦੇ ਜੇ ਜਦੋਂ ਦਾ ਸਿੱਖ ਚੈਨਲ ਚੱਲਿਆ ਇੱਥੇ ਤੇ ਉੱਥੇ ਨਿਊਯਾਰਕ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਅਸੀਂ ਤਾਂ ਇਹ ਕਹਿੰਦੇ ਹਾਂ ਜੀ ਵੀ ਤੁਸੀਂ ਨਿਊਯਾਰਕ ਦੇ ਵਿੱਚ ਵੀ ਜਿਹੜਾ ਆਪਣਾ ਸਿੱਖ ਚੈਨਲ ਦਾ ਜਿਹੜਾ ਆਫਿਸ ਖੋਲੋ ਅਸੀਂ ਤੁਹਾਡਾ ਪੂਰਾ ਤਨੋ ਮਨੋ ਤਨੋ ਸਹਿਰੇ ਤਰ੍ਹਾਂ ਸਾਥ ਦੇਵਾਂਗੇ। ਹੈਪੀ ਵਿਸਾਖੀ। ਲੱਖ ਲੱਖ ਵਧਾਈਆਂ ਸਾਰਿਆਂ ਨੂੰ ਵਿਸਾਖੀ ਦੇ ਦਿਵਸ ਤੇ ਜੀ ਇਹ ਕੁਝ ਕਹਿਣਾ ਚਾਹੁੰਦਾ ਜੀ। ਬਹੁਤ ਸਾਰੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਲੱਖ ਲੱਖ ਵਧਾਈ ਹੋਵੇ ਸਾਰਿਆਂ ਨੂੰ ਜੀ। ਆਪਾਂ ਵਿਸਾਖੀ ਕਿਉਂ ਮਨਾਉਂਦੇ ਆ? ਪੂਰੀ ਦੁਨੀਆਂ ਨੂੰ ਵਿਸਾਖੀ ਦੇ ਲੱਖ ਲੱਖ ਵਧਾਈਆਂ ਦਿੰਦਾ ਤੇ ਇਹੀ ਕਹਿੰਦਾ ਕਿ ਸਾਰੇ ਜਣੇ ਆਪਾਂ ਜੁੜੇ ਰਲ ਮਿਲ ਕੇ ਇਤਿਹਾਸ ਨੂੰ ਮਨਾਉਣਾ ਚਾਹੀਦਾ। ਸਾਰੀ ਸੰਗਤ ਨੂੰ ਮੈਂ ਲੱਖ ਲੱਖ ਵਧਾਈਆਂ ਦਿੰਦਾ ਜੀ ਵਿਸਾਖੀ ਦੀਆਂ। ਥੈਂਕ ਯੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ ਨਗਰ ਕੀਰਤਨ ਨੇ ਬਹੁਤ ਵਧਾਈਆਂ ਹੋਣ। ਗੁਰੂ ਦੀਆਂ ਲਾਡਲੀਆਂ ਫੌਜਾਂ ਗਤਕੇ ਦੇ ਜ਼ੋਰ ਵਿਖਾ ਰਹੀਆਂ ਹਨ ਅਤੇ ਬੜਾ ਜੋਸ਼ ਹੈ ਇਹਨਾਂ ਭਚੰਗੀਆਂ ਦੇ ਵਿੱਚ। ਇਹ ਉਹੀ ਸਿੰਘ ਹਨ ਜਿਨ੍ਹਾਂ ਨੇ ਇਕੱਲੇ ਇਕੱਲੇ ਨੇ 125,000 ਦੇ ਨਾਲ ਚਮਕੌਰ ਦੀ ਗੜੀ ਦੇ ਵਿੱਚ ਮੁਕਾਬਲਾ ਕੀਤਾ ਸੀ। ਸੋ ਇਹ ਹੈ ਸਾਡਾ ਵਿਰਸਾ ਅਤੇ ਜੋ ਢੋਲ ਵਾਲੇ ਨੌਜਵਾਨ ਹਨ ਉਹਨਾਂ ਦੇ ਵਿੱਚ ਵੇਖ ਲਓ ਕਿੰਨਾ ਉਤਸ਼ਾਹ ਹੈ ਅਤੇ ਬਹੁਤ ਸੋਹਣਾ ਢੋਲ ਵਜਾ ਰਹੇ ਹਨ। ਢੋਲ ਵਾਲੇ ਢੋਲੀ ਸਿੰਘ ਵੇਖੋ ਕਿੰਨਾ ਸੋਹਣਾ ਢੋਲ ਵਜਾ ਰਹੇ ਹਨ ਔਰ ਛੋਟੇ ਛੋਟੇ ਬੱਚੇ ਆਪਣੀ ਹਾਜ਼ਰੀ ਲਵਾ ਰਹੇ ਹਨ। ਕਹਿਣਾ ਇਹ ਚਾਹਾਂਗਾ ਜੇ ਸਰਬੱਤ ਸਾਧ ਸੰਗਤ ਨੂੰ ਬੇਨਤੀ ਹੈ ਜੇ ਗੁਰੂ ਨਾਲ ਜੁੜੇ ਤੇ ਗੁਰੂ ਨਾਲ ਪਿਆਰ ਰੱਖੇ ਸਾਰੇ ਸਾਰੇ ਖਾਲਸਾ ਪੰਥ ਨੂੰ ਲੱਖ ਲੱਖ ਵਧਾਈਆਂ। ਹੈਪੀ ਵਿਸਾਖੀ ਟੂ ਐਵਰੀਬਾਡੀ। ਆਪਾਂ ਚੰਗ ਮੈਨ ਆਪਾਂ ਵਿਸਾਖੀ ਕਿਉਂ ਮਨਾਉਂਦੇ ਹਾਂ? ਕਿਉਂ ਮਨਾਉਂਦੇ ਹਾਂ? ਜਨਮਦਿਨ 1699 ਪੰਜ ਪਿਆਰੇ ਖਾਲਸਾ ਸਟਾਰਟ ਹੋਇਆ। ਵੈਰੀ ਗੁੱਡ ਵੈਰੀ ਗੁੱਡ। ਤੁਹਾਨੂੰ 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 ਪਤਾ ਕਿ ਪੰਜਾਂ ਪਿਆਰਿਆਂ ਦੇ ਕੀ ਨਾਂ ਸੀ? ਪੰਜ ਪਿਆਰਿਆਂ ਦੇ ਨਾਂ ਨਹੀਂ ਮੈਨੂੰ ਪਤਾ। ਪੰਜਾਂ ਪਿਆਰਿਆਂ ਦੇ ਨਾਂ ਸੀ ਭਾਈ ਦਇਆ ਸਿੰਘ ਜੀ, ਹਾਂਜੀ, ਭਾਈ ਧਰਮ ਸਿੰਘ ਜੀ, ਹਾਂਜੀ, ਭਾਈ ਹਿਮਦੇਵ ਸਿੰਘ ਜੀ, ਹਾਂਜੀ, ਭਾਈ ਸਾਹਿਬ ਸਿੰਘ ਜੀ ਤੇ ਭਾਈ ਮੋਹਨ ਸਿੰਘ ਜੀ। ਹਾਂਜੀ। ਵਟ ਯੂ ਵਾਂਟ ਸੇ ਅਬਾਊਟ ਸਿੱਖ ਚੈਨਲ? ਸਿੱਖ ਚੈਨਲ ਦੁਨੀਆ ਦਾ ਸਭ ਬੈਸਟ ਚੈਨਲ ਹੈ। ਵਾਹਿਗੁਰੂ ਪਿਆਰੀ ਸਾਧ ਸਿੰਘ ਜੀ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਸਿੰਘ ਸਾਹਿਬ ਗਿਆਨੀ ਗੁਰਮੀਤ ਸਿੰਘ ਜੀ ਜਿਹੜੇ ਹਨ ਉਹ ਜੁੜੇ ਹਨ ਜੋ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਅੰਮ੍ਰਿਤ ਦੀ ਸੇਵਾ ਕਰਦੇ ਹਨ ਔਰ ਇਸ ਨਗਰ ਕੀਰਤਨ ਦੇ ਵਿੱਚ ਵੀ ਡੋਨਕਾਸਟਰ ਦੇ ਵਿੱਚ ਹਾਜ਼ਰੀਆਂ ਭਰ ਰਹੇ ਹਨ। ਭਾਈ ਗੁਰਮੀਤ ਸਿੰਘ ਜੀ ਅੱਜ ਖੁਸ਼ੀ ਦੇ ਮੌਕੇ 'ਤੇ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸੋ ਸਿੱਖ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਹੋਇਆ ਆਪ ਸੰਗਤਾਂ ਨੂੰ ਦੱਸਣਾ ਚਾਹਾਂਗਾ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ
धन साहब श्री गुरु गोबिंद सिंह महाराज ने अज तो 317 साल पहला श्री आनंदपुर साहब जी की धरती से खालसा पंथ साजिया ते सतगुरु सच्चे पातशाह जी ने वह प्रगटो मरदे अगंबड़ा वरियाम अकेला वाहो वाहो गोबिंद सिंह आपे गुरचेला पहला पंजां दे सीस लै उन्हां नूं अमृत की दात दित्ती फिर सतगुरु जी आप चेले बने पंजां तो आप अमृत की दात प्राप्त की। सतगुरु जी के सारे परिवार ने चारे साहबजादिया ने माता गुजर कौर माता नानकी ते इस तरह ही माता सो साढ़े माता जी सरकार जो माता जीत कौर ते माता सुंदर कौर ने अमृत छकिया ते 20,000 संगतां ने अमृत छकिया। सो खालसा जी जो सतगुरु जी का सानू हुक्म है ये साढ़े नगर कीर्तन कढ़े हुए ता ही सफले हैं जे असी गुरु का हुक्म मन लीए। कहना चाहोगे भी सिख चैनल नू सारे सहयोग देन सारी वर्ल्ड सहयोग दवे ते अज दा प्रोग्राम बहुत चढ़दी कला वाला डॉनकास्टर दे विच सारे दा धन्नवाद है सज्जन दा परमात्मा चढ़दी कला। वाहेगुरु जी का खालसा वाहेगुरु जी की फतेह। सारी संगत नू खालसे जन दिहाड़े दियां लख लख वधाइयां होण। ਬਹੁਤ ਚੰਗਾ ਦਿਨ ਹੈ ਬਹੁਤ ਵਧਾਇਆ ਜੇ ਡੋਨਕਾਸਟਰ ਦੇ ਉੱਤੇ ਸਾਰੀ ਸੰਗਤ 'ਚ। ਆਪਾਂ ਇਹ ਦਿਨ ਕਿਉਂ ਮਨਾਉਂਦੇ ਹਾਂ ਅੱਜ ਵਿਸਾਖੀ ਦਾ ਦਿਨ ਆ? ਹਾਂਜੀ ਹਾਂਜੀ, ਕੀ ਰੀਜ਼ਨ ਹੈ ਆਪਾਂ ਵਿਸਾਖੀ ਦਾ ਦਿਨ ਮਨਾਉਂਦੇ? ਗੁਰੂ ਦੀ ਸੈਲੀਬ੍ਰੇਸ਼ਨ ਸੌਰੀ ਸਿੱਖੀ ਦੀ ਸੈਲੀਬ੍ਰੇਸ਼ਨ ਆਲ ਅਰਾਊਂਡ ਦ ਵਰਲਡ। ਅੱਜ ਦੇ ਦਿਨ ਕੀ ਹੋਇਆ ਸੀ? ਅੱਜ ਦੇ ਹੋਇਆ ਸੀ ਜੇ ਖਾਲਸਾ ਫੋਰਮਡ ਹੋਇਆ ਸੀ ਜੀ, ਸਿੰਘ ਫੋਰਮਡ ਹੋਇਆ ਸੀ। ਮੈਂ ਸਮੋਸਾ ਸਿੱਖ ਸੰਗਤ ਨੂੰ ਆਪਣੇ ਵੱਲੋਂ ਗੁਰੂ ਵਿਸਾਖੀ ਦੀਆਂ ਸਾਰੇ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਲੱਖ ਲੱਖ ਵਧਾਈਆਂ ਦਿੰਦਾ। ਜਿਸ ਤਰ੍ਹਾਂ ਬੱਚੇ ਤੁਹਾਡੇ ਆ? ਹਾਂਜੀ, ਮੇਰੀਆਂ ਬੱਚੀਆਂ ਆ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਅਮਰਪ੍ਰੀਤ ਸਿੰਘ ਜੀ, ਅੱਜ ਵਿਸਾਖੀ ਦਾ ਦਿਨ ਆ, ਇਹ ਕੀ ਕਹਿਣਾ ਚਾਹੋਗੇ? ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ ਚਾਹੂੰਗਾ। ਅੱਜ ਦਾ ਦਿਨ ਕਿਉਂ ਮਨਾਇਆ ਜਾਂਦਾ? ਵਿਸਾਖੀ ਦਾ ਕੀ ਮਹੱਤਵ ਹੈ? ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਿਖਾਏ, ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ। ਪੰਜਾਂ ਪਿਆਰਿਆਂ ਦੇ ਕੀ ਨਾਮ ਆ? ਤੁਹਾਨੂੰ ਪਤਾ ਪੰਜਾਂ ਪਿਆਰਿਆਂ ਦੇ ਕੀ ਨਾਮ ਆ? ਨਹੀਂ ਜੀ। ਚਾਰ ਸਾਹਿਬਜ਼ਾਦਿਆਂ ਦੇ ਕੀ ਨਾਮ ਆ? ਗੁਰੂ ਗੁਰੂ ਤੇਗ ਜੀ। ਔਰ ਦਸਾਂ ਗੁਰੂਆਂ ਦੇ ਨਾਂ ਦਾ ਪਤਾ? ਸੋ ਵਰਲਡ ਵਿੱਚ ਵਸਦੀ ਸਾਧ ਸੰਗਤ ਜੀ, ਆਪ ਵੇਖ ਲਓ ਇਹ ਸਾਡੀ ਹਾਲਤ ਆ। ਇਸ ਕਾਰਨ ਕਰਕੇ ਸਿੱਖ ਚੈਨਲ ਜਿਹੜਾ ਵਾ ਗੁਰੂ ਨਾਨਕ ਨੇ ਹੋਂਦ ਦੇ ਵਿੱਚ ਲਿਆਂਦਾ ਕਿ ਸਿੱਖੀ ਦਾ ਪ੍ਰਚਾਰ ਹੋਵੇ। ਭਾਈ ਸਾਹਿਬ, ਤੁਹਾਨੂੰ ਸਿੱਖ ਚੈਨਲ ਥਰੂ ਸਾਰੇ ਵਰਲਡ ਵਿੱਚ ਵੇਖਿਆ ਜਾ ਰਿਹਾ, ਵਿਸਾਖੀ ਦੇ ਦਿਨ 'ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ? ਵਿਸਾਖੀ ਦੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਅਤੇ ਡੋਨਕਾਸਟਰ ਅਸੀਂ ਵਿਸਾਖੀ ਦਾ ਮੇਲਾ ਕਰਦੇ ਪਏ ਆ, ਔਰ ਸਾਰਿਆਂ ਨੂੰ ਇਹ ਵਿਸਾਖੀ ਕਿਉਂ ਮਨਾਉਂਦੇ ਆਪਾਂ? ਇਹਨੂੰ ਪੁੱਛੋ ਵਟ ਹੈਪਨ ਟੂਡੇ? ਖਾਲਸਾ ਦਾ ਤਿਉਹਾਰ ਹੈ ਵੱਡੇ ਵੱਡੇ ਦਾ। ਖਾਲਸਾ ਦਾ ਅੱਜ ਦਿਨ ਕੀ ਹੋਇਆ? ਅੱਜ ਦਿਨ ਸਿੱਖੀ ਮੰਨੀ ਗਈ ਸੀ ਇਸ ਸਾਲ ਕਿ ਨਗਰ ਕੀਰਤਨ ਦੇ ਸ਼ਾਨੋ ਸ਼ਾਗਤ ਕਿਸ ਤਰ੍ਹਾਂ ਸੰਗਤਾਂ ਜਿਹੜੀਆਂ ਹਨ ਉਹ ਦੂਰੋਂ ਨੇੜੇ ਆਪਣੇ ਦੁਨਿਆਵੀ ਧੰਦਿਆਂ ਨੂੰ ਛੱਡ ਕੇ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਕੇ ਜਿੱਥੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ ਉੱਥੇ ਆਪਣਾ ਜਨਮ ਵੀ ਸਫਲਾ ਕਰ ਰਹੀਆਂ ਹਨ। ਆਹ ਛੋਟੇ ਛੋਟੇ ਭਚੰਗੀ ਜਿਹੜੇ ਹਨ ਇੱਕਦਮ ਗੱਤਕੇ ਦੇ ਜ਼ੋਰ ਵਿਖਾ ਰਹੇ ਹਨ ਅਤੇ ਆਪ ਨਗਾਰੇ ਦੇ ਦਰਸ਼ਨ ਕਰ ਰਹੇ ਜੇ। ਇਹ ਉਹ ਨਗਾਰਾ ਹੈ ਜਦੋਂ ਆਨੰਦਪੁਰ ਦੇ ਵਿੱਚ ਬਾਜਾਂ ਵਾਲੇ ਟਾਈਮ ਨਗਾਰੇ ਦੇ ਉੱਤੇ ਸਿੰਘ ਚੋਟਾਂ ਲਾਉਂਦੇ ਸੀ ਅਤੇ ਬਾਈ ਧਾਰ ਦੇ ਰਾਜਿਆਂ ਦੀ ਨੀਂਦ ਖਰਾਬ ਹੋ ਜਾਂਦੀ ਸੀ। ਹਰ ਜਸ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ ਵਾਹਿਗੁਰੂ। ਅਤੇ ਸਿੰਘ ਪੰਜਾਂ ਪਿਆਰਾਂ 'ਤੇ ਫੁੱਲਾਂ ਦੀ ਵਰਖਾ ਕਰ ਰਹੇ ਹਨ। ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਗੋਬਿੰਦ ਸਿੰਘ ਤੇਜ ਦੀ ਮਨਸੂਰ, ਗੁਰ ਗੋਬਿੰਦ ਸਿੰਘ, ਗੋਬਿੰਦ ਸਿੰਘ ਨਾਸਰੋ ਮਨਸੂਰ, ਗੁਰ ਗੋਬਿੰਦ ਸਿੰਘ, ਗੋਬਿੰਦ ਸਿੰਘ ਤੇਜ ਦੀ ਮਨਸੂਰ, ਗੁਰ ਗੋਬਿੰਦ ਸਿੰਘ, ਗੋਬਿੰਦ ਸਿੰਘ ਨਾਸਰੋ। ਨਗਰ ਕੀਰਤਨ ਜਿਹੜਾ ਡੋਨਕਾਸਟਰ ਦੇ ਸ਼ਹਿਰ ਟਾਊਨ ਦੇ ਵਿੱਚ ਪਹੁੰਚ ਚੁੱਕਾ ਹੈ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਵਿਸਾਖੀ ਤੁਹਾਡੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦੇਣਾ ਚਾਹੁੰਦੀ ਹਾਂ ਪਰਮਾਤਮਾ ਇਸ ਤਰ੍ਹਾਂ ਸਾਰਿਆਂ ਨੂੰ ਖੁਸ਼ੀਆਂ ਭਰਿਆ ਦਿਹਾੜਾ ਲਿਆਵੇ ਲੱਖ ਲੱਖ ਵਧਾਈ ਦਿੰਦੇ ਹਾਂ ਵਿਸਾਖੀ ਦੀ ਸਾਰੀ ਜਗਤ ਨੂੰ ਔਰ ਬੜਾ ਮਜ਼ਾ ਆ ਰਿਹਾ ਮੈਂ ਨੋਟਿੰਗਹਮ ਤੋਂ ਆਇਆ ਅੱਛਾ ਜੀ ਅੱਛਾ ਹਾਂ ਤੇ ਮੈਂ ਪਹਿਲੀ ਵਾਰ ਆਇਆ ਥੈਂਕ ਯੂ ਜੀ ਬਹੁਤ ਇਹ ਵਿਸਾਖੀ ਕਿਉਂ ਮਨਾਉਂਦੇ ਆ ਆਪਾਂ ਅਸੀਂ ਸਾਡਾ ਸਿੱਖ ਪੰਥ ਸਾਜਿਆ ਗਿਆ ਸੀ 1699 ਵਿੱਚ ਵਾਹ ਜੀ ਵਾਹ ਜਸਵੀਰ ਸਿੰਘ ਜੀ ਜਸਵੀਰ ਸਿੰਘ ਜੀ ਕੀ ਕਹਿਣਾ ਚਾਹੋਗੇ ਮੈਂ ਬਸ ਕਹਿਣਾ ਚਾਹਾਂਗਾ ਲੱਖ ਲੱਖ ਵਧਾਈਆਂ ਨੇ ਸਾਰਿਆਂ ਨੂੰ ਸੰਗਤ ਨੂੰ ਸਾਰੇ ਪਰਿਵਾਰ ਨੂੰ ਗੁਰਮੀਤ ਸਿੰਘ ਸਵਾਲੀ ਜੀ ਸਵਾਲੀ ਜੀ ਕੀ ਕਹਿਣਾ ਚਾਹੋਗੇ ਅੱਜ ਅਸੀਂ ਅੱਜ ਕਹਿਣਾ ਚਾਹੁੰਦੇ ਹਾਂ ਲੱਖ ਲੱਖ ਵਧਾਈਆਂ ਹੋਣ ਸਾਰਿਆਂ ਨੂੰ ਸਾਰੀ ਦੁਨੀਆ ਦੇ ਵਿੱਚ ਸਿੱਖ ਕੌਮ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹਾਂਜੀ ਅਤੇ ਇਹ ਜਿਹੜਾ ਅੱਜ ਦਾ ਦਿਹਾੜਾ ਵਾ ਇਹ ਕਿਉਂ ਮਨਾਇਆ ਜਾਂਦਾ ਇਹ ਵਿਸਾਖੀ ਦੇ ਜੀ ਵਿਸਾਖੀ ਦਾ ਸ਼ੁੱਭ ਦਿਹਾੜੇ ਲਈ ਅਤੇ ਇੱਥੇ ਨਗਰ ਕੀਰਤਨ ਕੱਢਿਆ ਜਾਂਦਾ ਡੌਂਕਸਟ ਦੇ ਵਿੱਚ ਵਿਸਾਖੀ ਦੇ ਲਿਹਾਜ਼ ਨਾਲ ਜਸਵਿੰਦਰ ਕੌਰ ਜਸਵਿੰਦਰ ਕੌਰ ਜੀ ਵਿਸਾਖੀ ਦਾ ਦਿਨ ਆਪਾਂ ਮਨਾ ਰਹੇ ਹਾਂ ਤੁਸੀਂ ਕੀ ਸੰਦੇਸ਼ਾ ਦੇਣਾ ਚਾਹੋਗੇ ਸਿੱਖ ਸੰਗਤਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਲੱਖ ਲੱਖ ਵਧਾਈਆਂ ਨੇ ਸਾਰੀ ਸਾਧ ਸੰਗਤ ਜੀ ਨੂੰ ਤੇ ਆਪਾਂ ਵਿਸਾਖੀ ਅੱਜ ਦਾ ਦਿਹਾੜਾ ਵਾ ਕਿਉਂ ਮਨਾਉਂਦੇ ਹਾਂ ਹਾਂਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਪਿਆਰੇ ਨੂੰ ਚੁਣੇ ਗਏ ਸੀ ਜੀ ਵਿਸਾਖੀ ਦਾ ਖੁਸ਼ੀ ਦਾ ਦਿਹਾੜਾ ਸਿੱਖ ਸੰਗਤਾਂ ਤੁਹਾਨੂੰ ਵੇਖ ਰਹੀਆਂ ਸਿੱਖ ਜਨ ਦੇ ਕੀ ਕਹਿਣਾ ਚਾਹੋਗੇ ਮੈਂ ਪਹਿਲੋਂ ਸਭ ਨੂੰ ਲੱਖ ਲੱਖ ਵਧਾਈ ਦੇਣਾ ਚਾਹਵਾਂਗੀ ਡੌਂਕਸਟਰ ਦਾ ਨਗਰ ਕੀਰਤਨ ਆ ਸਾਰੀ ਸੰਗਤ ਪਹੁੰਚੀ ਹੋਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮੂਹ ਸਿੱਖ ਸੰਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ ਵਿਸਾਖੀ ਦਾ ਦਿਹਾੜਾ ਜਿਹੜਾ ਆਪਾਂ ਮਨਾ ਰਹੇ ਦਾ ਕੀ ਕਾਰਨ ਆ ਇਹ ਆਪਣੇ ਸਿੱਖ ਧਰਮ ਦਾ ਜਨਮ ਦਿਹਾੜਾ ਹੈ ਹਾਂ ਵਧੀਆ ਜਨਮ ਦਿਨ ਹੋਇਆ ਪੰਜਾਂ ਪਿਆਰਾਂ ਨੂੰ ਅੰਮ੍ਰਿਤ ਛਕਾਇਆ ਖਾਲਸਾ ਪ੍ਰਗਟ ਕੀਤਾ ਸੋ ਸਾਧ ਸੰਗਤ ਜੀ ਨਗਰ ਕੀਰਤਨ ਜਿਹੜਾ ਹੈ ਡੌਂਕਸਟਰ ਦੇ ਬਾਜ਼ਾਰ ਦੇ ਵਿੱਚੋਂ ਹੁੰਦਾ ਹੋਇਆ ਗੁਰਦੁਆਰੇ ਨੂੰ ਵੱਧ ਰਿਹਾ ਹੈ ਆਪ ਨੂੰ ਪਤਾ ਹੈ ਕਿ ਜਿਹੜਾ ਗੁਰੂ ਨਾਨਕ ਨੇ 20 ਰੁਪਈਆਂ ਦਾ ਲੰਗਰ ਲਾਇਆ ਸੀ ਟੋਟ ਨਾ ਆਵੇ ਵਾਧਾ ਜਾਈ ਥਾਂ ਥਾਂ ਦੇ ਉੱਤੇ ਲੰਗਰ ਨਾਨਾ ਪ੍ਰਕਾਰ ਦੇ ਲਾਏ ਹਨ ਸੰਗਤਾਂ ਨੂੰ ਰੋਕ ਰੋਕ ਕੇ ਜਿਹੜਾ ਹੈ ਲੰਗਰ ਛਕਾਇਆ ਜਾ ਰਿਹਾ ਹੈ ਵੇਖੋ ਆਪ ਵੇਖ ਰਹੇ ਤੇ ਸਿੱਖ ਚੈਨਲ ਥਰੂ ਕਿ ਨਾਨਾ ਪ੍ਰਕਾਰ ਦੇ ਪਦਾਰਥ ਡਰਿੰਕ ਸੋ ਸਿੱਖ ਸੰਗਤਾਂ ਸੇਵਾ ਕਰ ਰਹੀਆਂ ਹਨ ਉਹ ਤੇ ਭਾਈ ਸਾਹਿਬ ਦੇ ਅਤੇ ਭਾਈ ਸਾਹਿਬ ਇਹ ਹਾਰ ਕਾਹਦੇ ਵਾਸਤੇ ਰੱਖੇ ਹਨ ਗੁਰੂ ਮਹਾਰਾਜ ਦੇ ਸੇਵਾ ਵਾਸਤੇ ਜੀ ਇਹ ਆਪਦਾ ਸ਼ੁਭ ਨਾਮ ਕੀ ਹੈ ਮੇਰਾ ਨਾਮ ਹੀਰਾ ਸਿੰਘ ਹੈ ਜੀ ਹੀਰਾ ਸਿੰਘ ਜੀ ਕੀ ਸੁਨੇਹਾ ਦੇਣਾ ਚਾਹੋਗੇ ਮੈਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਆਪਣੇ ਗੁਰਪੁਰਬ ਦੇ ਵਿੱਚ ਇਹ ਤੁਸੀਂ ਹਰ ਸਾਲ ਸੇਵਾ ਕਰਦੇ ਜੇ ਲੰਗਰ ਦੀ ਹਾਂਜੀ ਸੇਵਾ ਆਪ ਲੈਂਦੇ ਜੀ ਤੇ ਅੱਜ ਦਾ ਜਿਹੜਾ ਦਿਹਾੜਾ ਹੈ ਕਿਉਂ ਮਸ਼ਹੂਰ ਹੈ ਕਿਉਂ ਮਨਾਇਆ ਜਾਂਦਾ ਸਾਡੇ ਖਾਲਸਾ ਪੰਥ ਦੀ ਸਾਜਨਾ ਹੋਈ ਹੈ ਜੀ ਇਸ ਕਰਕੇ ਕਿੱਥੇ ਹੋਈ ਸੀ ਸਾਜਨਾ ਇਹ ਆਪਣੇ ਅਨੰਦਪੁਰ ਸਾਹਿਬ ਅਨੰਦਪੁਰ ਸਾਹਿਬ ਬੇਟਾ ਤੁਹਾਡਾ ਕੀ ਨਾਮ ਸ਼ੁਭ ਮੇਰਾ ਨਾਮ ਡਾਕਟਰ ਸ਼ਵੇਤਾ ਮਿੱਤਲ ਅੱਛਾ ਤੁਸੀਂ ਡਾਕਟਰੀ ਦੀ ਜੋਬ ਕਰਦੇ ਹੋ ਹਾਂਜੀ ਮੈਂ ਸਾਈਕੈਟ੍ਰਿਸਟ ਹਾਂ ਮਨੋਰੋਗ ਜਿਹੜੇ ਹੁੰਦੇ ਨਾ ਉਹਨਾਂ ਦਾ ਇਲਾਜ ਕਰਦੀ ਹਾਂ ਮੈਂ ਅੱਛਾ ਤੇ ਤੁਸੀਂ ਅੱਜ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਆ ਹਾਂਜੀ ਤੁਹਾਡੇ ਨਾਮ ਨੂੰ ਕੌਰ ਨਹੀਂ ਲੱਗਦਾ ਮਹਿਸੂਸ ਹੁੰਦਾ ਕਿ ਤੁਸੀਂ ਹਿੰਦੂ ਪਰਿਵਾਰ ਚੋਂ ਜੇ ਮੈਂ ਹਿੰਦੂ ਪਰਿਵਾਰ ਚਾ ਪਰ ਮੇਰਾ ਵਿਆਹ ਸਿੱਖ ਫੈਮਿਲੀ ਚ ਹੋਇਆ ਬੜੇ ਪਿਆਰ ਨਾਲ ਮੇਰੇ ਮਾਪੇ ਨੇ ਸਿੱਖ ਫੈਮਿਲੀ ਚ ਮੇਰਾ ਵਿਆਹ ਕੀਤਾ ਹੈ ਤੇ ਤੁਸੀਂ ਇਹ ਦੱਸ ਸਕਦੇ ਸੰਗਤਾਂ ਨੂੰ ਕਿ ਅੱਜ ਦਾ ਜਿਹੜਾ ਨਗਰ ਕੀਰਤਨ ਆ ਇਹਦਾ ਕੀ ਮਹੱਤਵ ਆ ਅੱਜ ਅਸੀਂ ਵਿਸਾਖੀ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਮਨਾ ਰਹੇ ਹਾਂ ਕਿਉਂਕਿ ਇਸ ਦਿਨ ਜਿਹੜਾ ਸਾਡੇ 10ਵੇਂ ਗੁਰੂ ਸੀਗੇ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੇ ਖਾਲਸਾ ਪੰਥ ਰੱਖਿਆ ਸੀਗਾ ਵੇਖੋ ਸਾਧ ਸੰਗਤ ਜੀ ਵਰਲਡ ਵਿੱਚ ਵਾਸੀ ਸੰਗਤ ਜੀ ਇੱਕ ਹਿੰਦੂਆਂ ਦੀ ਲੜਕੀ ਜਿਹੜੀ ਆ ਸਿੱਖ ਨਾਲ ਵਿਆਹੀ ਆ ਔਰ ਸਿੱਖੀ ਬਾਰੇ ਕਿੰਨਾ ਜਾਣਦੀ ਆ ਜਿਹੜੇ ਸਿੱਖ ਨਹੀਂ ਦੱਸ ਸਕੇ ਕਈ ਕਿ ਸਿੱਖੀ ਮਹੱਤਵ ਆ ਔਰ ਖੁਸ਼ੀ ਦੀ ਗੱਲ ਆ ਕਿ ਬੇਟੀ ਨੇ ਦੱਸਿਆ ਕਿ ਅੱਜ ਦਿਨ ਦੀ 10th ਗੁਰੂ ਆਫ ਦੀ ਸਿੱਖ ਰਿਲੀਜਨ ਸੋ ਅੱਜ ਖਾਲਸਾ ਪ੍ਰਗਟ ਹੋਇਆ ਸੀ ਬੜੀ ਖੁਸ਼ੀ ਦੀ ਗੱਲ ਆ ਤੁਸੀਂ ਤੁਹਾਨੂੰ ਵੀ ਬਹੁਤ ਬਹੁਤ ਤੁਸੀਂ ਸਿੱਖ ਚੈਨਲ ਵੇਖਦੇ ਹੁੰਦੇ ਆ ਹਾਂਜੀ ਹਾਂਜੀ ਹੋਰ ਵੀ ਵੇਖਿਆ ਕਰੋ ਹਾਂਜੀ ਤੇ ਬੇਟਾ ਤੁਸੀਂ ਕੁਝ ਕਹਿਣਾ ਚਾਹੋਗੇ ਯੂ ਵਾਂਟ ਟੂ ਸੇ ਸਮਥਿੰਗ ਹਾਊ ਓਲਡ ਆਰ ਯੂ 7 ਐਂਡ ਵਾਟਸ ਯੂਰ ਫੁੱਲ ਨੇਮ ਸਾਚੀ ਸਿੰਘ ਸਾਚੀ ਸਿੰਘ ਐਂਡ ਸੇ ਸਾਚੀ ਸਿੰਘ ਪ੍ਰਾਚੀ ਸਿੰਘ ਹਾਂ ਹੈਪੀ ਵਿਸਾਖੀ ਓਕੇ ਜੀ ਬੋਲੇ ਸੋਨਿਹਾਲ
वाहेगुरु जी का खालसा वाहेगुरु जी की फतेह। वाहेगुरु जी का खालसा वाहेगुरु जी की फतेह। जी आज की कहना चाहोगे खुशी के दिन? असी ये तन तन साहब श्री गुरु गोबिंद सिंह कलगीधर सच्चे पातशाह जी ने जिन्होंने खालसे का साजना दिवस आप जी तक रहे हो कि सच्चे पातशाह जी ने आख्या खालसा मेरो रूप है खास, खालसे मैं हूँ करो निवास। एक धन गुरु कलगीधर सच्चे पातशाह जी ने खालसा पंथ साजिया जिन्हों का जन्म दिहाड़ा सिख कौम बड़ी ही उत्साह के नाल मना रही है। डाउनकास्टर की साध संगत बड़ी ही धनता दे योग है जिन्होंने एडा वड्डा उपराला करके इस सिख धन गुरु कलगीधर सच्चे पातशाह जी के बख्शे हुए खालसे के साजना दिवस से एडा वड्डा उपराला करके सारिया संगतों नूं कत्तर करके ये सोहना समा बनाया है। आप जी सारिया ही संगत बड़े रोह दे नाल दर्शन कर रहे हो, बड़े रोह दे नाल नज़ारा तक रहे हो। तुसीं कहड़े टाउन तों आए? असीं सिकंदप तों आए हैं जी। इत्थे सिकंदप दे नाल साडी संगत दा बड़ा प्यार है। सारी संगत डाउनकास्टर दी जदों साडे भी कोई प्रोग्राम हुंदा है सारी संगत बड़े उत्साह दे नाल उत्थे दर्शन दिंदी है, सारे ही बड़े सैलीब्रेट करते हैं। इवें ही अज्ज सारी सिकंदप दी संगत इत्थे गुरु महाराज दे चरणों दे विच संगत दे नाल ये सारा प्रोग्राम करन वास्ते आई है। भैण जी वाहिगुरु जी का खालसा वाहिगुरु जी की फतेह। तुसीं बहुत करम वाले जे, सेवा कर रहे जे, पालकी दे नाल नाल जा रहे जे, हर जस कर रहे जे, होर सिख संगतां नूं की कहना चाहोगे? बहुत सारे वधाई है देवांगे खालसे दे पंथ जन्म दिया गुरु गोबिंद सिंह जी। आपां जिहड़ा ये अज दा दिन मना रहे हैं इहदा की कारण मतलब है? इहदा साडे पंज प्यारे साजे सन गुरु गोबिंद सिंह उहनां ने। कित्थे साजे सन? कित्थे साजे सन? आपणा ਹਾਂਜੀ ਆਨੰਦਪੁਰ ਸਾਹਿਬ ਉਹਦੇ ਪੰਜ ਪਿਆਰੇ ਸੀ ਉਹਨਾਂ ਦਾ ਕੀ ਨਾਂ ਸੀ? ਧਰਮ ਸਿੰਘ, ਦਿਆ ਸਿੰਘ, ਦਿਆ ਧਰਮ ਸਿੰਘ, ਦਿਆ ਸਿੰਘ, ਮੋਕਮ ਸਿੰਘ ਤੇ ਇੱਕ ਹੋਰ ਮੋਕਮ ਸਿੰਘ। ਹਾਂਜੀ ਪੰਜ ਪਿਆਰੇ, ਭਾਈ ਦਿਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹ ਸਾਹਿਬ। ਸੋ ਮੁਖ ਚਾਰ ਸਾਹਿਬਜ਼ਾਦਿਆਂ ਦਾ ਕੀ ਨਾਂ ਸੀ? ਛੋਟੇ ਸਾਹਿਬ ਜੋਰਾ ਸਿੰਘ, ਜਜਾਰ ਸਿੰਘ, ਫਤਿਹ ਸਿੰਘ, ਜੀਤ ਸਿੰਘ। ਹਾਂਜੀ ਜੀਤ ਸਿੰਘ, ਜਜਾਰ ਸਿੰਘ, ਜੋਰਾਵਰ ਫਤਿਹ ਸਿੰਘ ਜੀ। ਸੋ ਭੈਣ ਜੀ ਤੁਸੀਂ ਇੱਕ ਤਾਂ ਜਥੇਦਾਰ ਜੇ, ਦੂਜਾ ਤੁਸੀਂ ਮਾਂ ਪਿਓ ਜਿਹੜਾ ਟੀਚਰ ਹੁੰਦਾ ਤੁਹਾਨੂੰ ਆਪਣੇ ਬੱਚਿਆਂ ਨੂੰ ਜਿਹੜਾ ਵਾ ਜੇ ਆਪਾਂ ਨੂੰ ਨਾ ਪਤਾ ਹੋਊ ਤਾਂ ਆਪਣੇ ਬੱਚਿਆਂ ਨੂੰ ਕੀ ਸਿਖਾ ਲਾਂਗੇ? ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, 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 ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ ਤੁਹਾਡਾ ਕੀ ਨਾਮ ਆ? ਹਾਂਜੀ ਬਲਜੀਤ ਕੌਰ ਨਿੱਜਰ ਆ ਜੀ, ਸਕੰਧੌਰ ਤੋਂ ਆ ਅਸੀਂ। ਇਹ ਸਾਡੇ ਮਾਸੀ ਜੀ ਨੇ ਨਾਲ ਸਾਨੂੰ ਰਹਿੰਦੇ ਨੂੰ ਕੰਮ ਤੋਂ ਹੋ ਗਏ 40-50 ਸਾਲ ਤੇ ਸਾਨੂੰ ਬਹੁਤ ਚੰਗਾ ਲੱਗਦਾ ਜੀ ਆਹ ਸਿੱਖ ਚੈਨਲ ਸਾਨੂੰ ਜੋੜਿਆ ਸਿੱਖੀ ਦੇ ਨਾਲ ਮੀਡੀਆ ਦੇ ਥਰੂ। ਸੋ ਸਾਧ ਸੰਗਤ ਜੀ ਆਪਣਾ ਨਗਰ ਕੀਰਤਨ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੋਂ ਰਵਾਨਾ ਹੋਇਆ ਸੀ ਤੇ ਹੁਣ ਗੁਰਦੁਆਰਾ ਕਲਗੀਧਰ ਸਾਹਿਬ ਦੇ ਲਾਗੇ ਹੀ 2 ਕਿੱਲੇ ਹੇਠਾਂ ਇਹ ਪਾਰਕ ਦੇ ਵਿੱਚ ਖੜ੍ਹਾ ਹੈ। ਇੱਥੇ ਲੰਗਰ ਪਾਣੀ ਸੰਗਤਾਂ ਜਿਹੜੀਆਂ ਛਕ ਰਹੀਆਂ ਹਨ ਅਤੇ ਇੱਥੇ ਜਿਹੜੇ ਹਨ ਬਹੁਤ ਹੀ ਧੰਨਵਾਦ ਕਰ ਰਹੇ ਹਨ। ਇੱਥੇ ਦੀਆਂ ਜਿਹੜੀਆਂ ਮਾਰਕੀਟਾਂ ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਤੇ ਪੰਜਾਂ ਪਿਆਰਿਆਂ ਦਾ ਅਤੇ ਹੋਰ ਵੀ ਬੁਲਾਰੇ ਜਿਹੜੇ ਆ ਇੱਥੇ ਬੋਲ ਕੇ ਅੱਡੇ ਹਨ। ਗੁਰੂ ਦਾ ਲੰਗਰ ਅਟੁੱਟ ਵਰਤ ਰਿਹਾ ਹੈ ਅਤੇ ਸਾਰੇ ਹੀ ਜਿੰਨੀ ਸਿਕਿਉਰਿਟੀ ਹੈ, ਜਿੰਨੀ ਵੀ ਪੁਲਿਸ ਹੈ, ਜਿੰਨੀਆਂ ਵੀ ਸੰਗਤਾਂ ਹਨ ਗੁਰੂ ਦਾ ਲੰਗਰ ਛਕ ਕੇ ਗੁਰੂ ਦਾ ਸ਼ੁਕਰਾਨਾ ਕਰ ਰਹੀਆਂ ਹਨ। ਅਤੇ ਹੁਣ ਆਪਾਂ ਤੁਹਾਨੂੰ ਥੋੜ੍ਹੇ ਹੀ ਮਿੰਟਾਂ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਕਲਗੀਧਰ ਜਿਹੜੇ ਆ ਉੱਥੇ ਲੈ ਕੇ ਜਾ ਰਹੇ ਹਾਂ। ਸਾਰੇ ਸਵਾਸਾ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਹੀ ਖੁਸ਼ੀ ਭਰੇ ਮੌਕੇ 'ਤੇ ਉਹ ਮੈਨੂੰ ਇੱਕ ਲਾਈਨਾਂ ਯਾਦ ਆਉਂਦੀਆਂ ਵਿਸਾਖੀ ਦੇ, ਕਹਿੰਦਾ ਵਿਆਹੀ ਜਾਂਦੀ ਜੇ ਰਜਨੀ ਵੀ ਰਾਜਿਆਂ ਦੇ ਤਾਂ ਅੱਜ ਜੱਗ 'ਤੇ ਨਾ ਉਹਦੀ ਯਾਦਗਾਰ ਹੁੰਦੀ। ਵਿਆਹੀ ਜਾਂਦੀ ਜੇ ਰਜਨੀ ਵੀ ਰਾਜਿਆਂ ਦੇ ਤਾਂ ਅੱਜ ਜੱਗ 'ਤੇ ਨਾ ਉਹਦੀ ਯਾਦਗਾਰ ਹੁੰਦੀ, ਲੱਥ ਜਾਂਦੇ ਜੇ ਚੀਰ ਦਰੋਪਦੀ ਦੇ ਤਾਂ ਅੱਜ ਕ੍ਰਿਸ਼ਨ ਦੀ ਵੀ ਨਾ ਜੈ ਜੈਕਾਰ ਹੁੰਦੀ, ਜੇਕਰ ਸੀਤਾ ਨੂੰ ਰਾਵਣ ਨਾ ਹਰਨ ਕਰਦਾ ਅੱਜ ਤੱਕ ਨਾ ਮੁਕੰਮਲ ਰਮਾਇਣ ਹੁੰਦੀ, ਆਪਣੇ ਹੱਥੀਂ ਆਪਣੇ ਹੀ ਪੁੱਤਾਂ ਨੂੰ ਸ਼ਿੰਗਾਰ ਕੇ ਲਾੜੀ ਮੌਤ ਨੂੰ ਵਿਆਉਣ ਲਈ ਜੇ ਨਾ ਤੋੜਦਾ ਤਾਂ ਸਿੱਖਾਂ ਹੱਥ ਬਿਨਾਂ ਅੱਜ ਸੋਹਣੀ ਤਲਵਾਰ ਹੁੰਦੀ। ਬੋਲੇ ਸੋ ਸ੍ਰੀ ਅਕਾਲ।
दात्या अमृत की कणी तो मुर्दा रूहां नूं जिन्हें जवाल दिता। सदके दात्या अमृत की कणी तो मुर्दा रूहां नूं जिन्हें जवाल दिता। एक एक सिख ने अमृत का घुट पी के लखा लखा नूं पकड़ सवाल दिता। चिड़िया कोलो तू बाज तुड़ा दिते, तेरे सिंघां ने कार कमाल दिता। उस वीर नूं तक पई मौत कंबे जिन्हों खंडे दा अमृत पिला दिता। ਉਹ ਕਹਿੰਦਾ ਚਿੜੀਆਂ ਜਿਸ ਦੀਆਂ ਬਾਜ ਤੇ ਹੋਣ ਭਾਰੂ, ਉਹਦੇ ਬਾਜਾਂ ਦੀ ਕਿੰਨੀ ਕੁ ਸ਼ਾਨ ਹੋ ਸੀ। ਉਹ 1.25 ਲੱਖ ਨਾਲ ਇੱਕ ਲੜਾਉਣ ਵਾਲਾ ਕਲਗੀ ਵਾਲਾ ਵੀ ਕਿਹੜਾ ਬਲਵਾਨ ਹੋ ਸੀ। ਪੰਥ ਸਾਜਿਆ ਸ੍ਰੀ ਦਸ਼ਮੇਸ਼ ਜੀ ਨੇ ਫਤਿਹ ਇਸ ਦੀ ਹਰ ਮੈਦਾਨ ਹੋ ਸੀ। ਕੌਣ ਜਾਣਦਾ ਸੀ ਦਿਆਤੀ ਕਿਸੇ ਦਿਨ ਨੂੰ ਪੰਥ ਖਾਲਸਾ ਬੜਾ ਮਹਾਨ ਹੋ ਸੀ। ਬਾਜਾਂ ਵਾਲਿਆ ਤੇਰੀਆਂ ਬਰਕਤਾਂ ਨੂੰ ਸਿਰ ਝੁਕਦਾ ਤੇ ਸਿਮਰੇ ਜ਼ਬਾਨ ਮੇਰੀ, ਤੇਰੀ ਰਹਿਮਤ ਦੇ ਮਾਂ ਸਾਗਰਾਂ 'ਚ ਟੁੱਬੀਆਂ ਲਾਂਦੀ ਆ ਆਣ ਤੇ ਤਾਣ ਮੇਰੀ। ਓਏ ਬੁਰਜ ਸਦਾ ਗੁਲਾਮੀ ਦੇ ਤੋੜਦੀ ਰਹੀ, ਤੇਰੇ ਅੰਮ੍ਰਿਤ ਦੀ ਚੜ੍ਹੀ ਹੋਈ ਪਾਣ ਮੇਰੀ। ਤੂੰ ਐਸੀ ਵੀਰਤਾ ਭਰੀ ਆ ਵਿੱਚ ਮੇਰੇ, ਤਾਂਹੀਓ ਚਮਕਦੀ ਜੱਗ ਤੇ ਸ਼ਾਨ ਮੇਰੀ। ਜਿੱਥੇ ਤੇਰੇ ਨਜ਼ਾਰੇ ਦਾ ਢੋਲ ਵੱਜੇ ਉੱਥੇ ਮੌਤ ਵੀ ਡਾਢੀ ਘਬਰਾਉਂਦੀ ਆ। ਓਏ ਸੁਣ ਸੁਣ ਦਸ਼ਮੇਸ਼ ਦੇ ਕਾਰਨਾਮੇ, ਮੋਈਆਂ ਕੋਮਾਂ 'ਚ ਜ਼ਿੰਦਗੀ ਆਉਂਦੀ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿੰਨੀ ਖਾਲਸੇ ਦੀ ਸ਼ਾਨ ਆ ਵਰਲਡ ਦੇ ਵਿੱਚ, ਜਿਹੜਾ ਵਾ ਖਾਲਸਾ ਜਿਹੜਾ ਵਾ ਖਾਲਸੇ ਦੇ ਨਿਸ਼ਾਨ ਸਾਹਿਬ ਜਿਹੜੇ ਆ ਝੂਲ ਰਹੇ ਆ। ਸੋ ਬਹੁਤ ਬਹੁਤ ਜਿਹੜਾ ਵਾ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਸਾਹਿਬ ਸੰਗਤ ਜੀਓ, ਪਹਿਲਾਂ ਤਾਂ ਜੀ ਵਿਸਾਖੀ ਦੇ ਜਨਮ ਦਿਹਾੜੇ ਦੀ ਸਾਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਬਾਕੀ ਸਿੱਖ ਚੈਨਲ ਵਾਲਿਆਂ ਦਾ ਬਹੁਤ ਅਤੀ ਧੰਨਵਾਦੀ ਹਾਂ ਜਿਹੜੇ ਕਿ ਆਣ ਕੇ ਕਵਰੇਜ ਕਰ ਰਹੇ ਹੈ। ਸੋ ਸਾਰੀ ਸਾਧ ਸੰਗਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੁਰਦੁਆਰੇ ਤੋਂ, ਗੁਰੂ ਕਲਗੀਧਰ ਸਾਹਿਬ ਗੁਰਦੁਆਰੇ ਤੋਂ ਬਹੁਤ ਬਹੁਤ ਵਧਾਈ ਹੋਵੇ ਔਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਟ ਯੂਅਰ ਨੇਮ? ਹਾਂ ਪ੍ਰੀਤ। ਵਾਟ ਯੂ ਵਾਂਟ ਸੇ ਅਬਾਊਟ ਵਿਸਾਖੀ ਸੈਲੀਬ੍ਰੇਸ਼ਨ? ਹੈਪੀ ਵਿਸਾਖੀ। ਵਾਟ ਹੈਪਨ ਦਿਸ ਡੇ? ਵਿਸਾਖੀ ਵਾਲੇ ਦਿਨ ਕੀ ਹੋਇਆ ਸੀ? ਵਾਟ ਹੈਪਨ? ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਛਕਾਇਆ ਸੀ, ਪੰਜ ਪਿਆਰੇ ਸਾਜੇ ਸੀ। ਲੋਕਾਂ ਦੇ ਜਦੋਂ ਕਦੇ ਵੀ ਜ਼ੁਲਮ
वाहिगुरु जी का खालसा वाहिगुरू जी की फतेह। गुरु प्यारी गुरु सवारी साध संघ जी, सिख चंद टीम जी डाउनकास्टर पहुंची सी नगर कीर्तन श्री गुरु तेग बहादुर गुरद्वारा साहब तो प्रारंभ होया सी। गुरु की कृपा दे नाल टाउन दे विचों दी वक्खो वक्खरियां स्ट्रीटां दे विचों दी हुंदा होया गुरद्वारा श्री गुरु कलगीधर गुरद्वारा साहब दे विच जिहड़ा है नगर कीर्तन जिहड़ा है एंट्री कर चुका है गुरद्वारे दे लागे। पांच सत्त मिंट दे विच गुरद्वारा जिहड़ा है श्री गुरु कलगीधर गुरद्वारे दे मूहरे गेट दे उत्थे समाप्ति दी अरदास होगी। आप वेख रहे जे पांच प्यारे नाल ही तन तन साहब श्री गुरु ग्रंथ साहब जी पालकी दे विच विराजमान हन। इत्थे पिछे संगतां दा ठाठा मारदा समुंदर बहुत ही वधिया मौसम रहा अते संगतां ने बहुत ही वधिया हाजरियां भरियां। आप वेख रहे जे निशान साहब झूलते निशान सदा पंथ महाराज दे अते नाल ही केसरी निशान साहब पंज निशानचियां दे हत्थां दे विच वी शोभ रहे हन। खालसा ही रंग जिहड़ा है खालसा ही दे निशान सिरां दे उत्ते खट्टे दुपट्टे खटियां दस्तारां खालसा पंथ दी शान सत्तां समुंदरां तों पार। जदों दा नगर कीर्तन चलिया श्री गुरु तेग बहादुर साहब गुरद्वारे तों श्री गुरु कलगीधर गुरद्वारा पहुँचण तक जिहड़े सी संगतां ने उत्ते फुल्लां दी वरखा करदियां रहियां पंजां प्यारियां दे उत्ते अते बहुत ही कृपा रही है। हुण संगतां नूं दिखा रहे हैं कि पालकी दे विच जिहड़े हन तन तन साहिब श्री गुरु ग्रंथ साहिब सुशोभित हन अते श्री गुरु कलगीधर गुरद्वारा के सामने गेट दे पहुँच चुके हाँ अते इत्थे समाप्ति दी अरदास होवेगी। श्री गुरु कलगीधर गुरद्वारा जिहड़े आ उत्थे अपने सुख आसन ते जा रहे हन अते संगतां जिहड़ियां हन उन्हां बहुत आनंद माणिया गुरु दीआं खुशियां प्राप्त कीतियां। सो हुण तन तन साहिब श्री गुरु ग्रंथ साहिब जी जिहड़े हन पंज प्यारे जिहड़े हन उन्हां दी अगवाई दे विच गुरद्वारा श्री गुरु कलगीधर गुरद्वारा दे अंदर जिहड़े आ जा रहे हन अते संगतां वाहिगुरू वाहिगुरू दे जाप जाप रहियां हन। वाहिगुरू जी का खालसा वाहिगुरू जी की फतेह। गुरु प्यारी गुरु सवारी साध संघ जी नगर कीर्तन जिहड़ा सी डाउनकास्टर श्री गुरु तेग बहादुर साहब गुरद्वारा तो प्रंभता हुई सी गुरु का वोट आसरा लैके तो समाप्ति हुई है। श्री गुरु कलगीधर गुरद्वारा साहब निर्विघ्नता साहब समाप्ति हुई है अते संगतां ने बहुत आनंद माणे हर जस गाया है। आओ होइयां भुलां चुकां की माफ़ी। वाहिगुरू जी का खालसा वाहिगुरू जी की फतेह।